जस्ट पंजाबी देखने वाले तो पंजाबी माँ बोली में प्यार करने वाले प्यारे प्यारे पंजाबियों ने मेरे वालों हमेशा की तरह प्यार भरी सत श्री अकाल। मैं हाजिर हाँ जी जगतार सिंह जग्गी। सब तो पहला अज के इस खास शो के सब का बहुत बहुत स्वागत करना। खास तौर पर पंजाबियों की असी गल करिए ने विदेशों के आके बहुत बड़िया मल्ला मारिया ने। छोटे जे काम तो शुरू करके साल मेहनत करके बहुत व्डे व्डे मार्के जोड़े मारे ने कामकार बिजनेस के। पर असी एक चीज़ जी नोट की है ज़्यादातर साड़ी कम्यूनिटी जी पंजाबियों की हैगी है वह ट्रकिंग इंडस्ट्री के हैगी है। और शुरू के जो कोई आता बंदा तो पहला जे कोई कागज पत्र नहीं है तो कागज पत्र बनद्या सार टैक्सी का लाइसेंस लैन का टैक्सी तो बाद इमीडिएट यह होंगे कि ट्रक का लाइसेंस लै लिया। फिर जो किसी ने ट्रक का लाइसेंस लै लिया तो उस तो बाद ट्रक भी लैना होंगे चलो चाहे बंदा साल कोई होर चला के तो फिर लवे। जो ट्रक लैना तो ट्रक के नाल संबंधित हर चीज़ की जरूरत पैंदी है। पहली गल तो जानकारी ट्रकिंग नाल ट्रकिंग इंडस्ट्री नाल संबंधित जानकारी बहुत जरूरी है। और वो जानकारी देने वास्ते साडे कोल दविंदर सिंह जी कंपस फंडिंग सोल्यूशन तो आउंदे ने अक्सर ते अज भी साडे स्टूडियो दे विच आए ने। तो सो ट्रकिंग नाल संबंधित बहुत सारी जानकारी तुहानू देणगे। कल्ली जानकारी नहीं जे तुहानू कोई जरूरत हैगी है किसी तरह की चाहे वह लोन की जरूरत है चाहे इंश्योरेंस की जरूरत है चाहे डिस्काउंटड फ्यूल कार्ड की जरूरत है चाहे किसी भी तरह की तुसीं फैक्टरिंग करनी है हर तरह की सहूलत जिहड़ी ये मुहैया करते हैं दविंदर सिंह होनी कंपस फंडिंग सोल्यूशन वालों। सो पहला स्वागत करते हैं दविंदर भाजी सत श्रीकाल बहुत बहुत स्वागत। सत श्रीकाल जी। जी तो जो तुम आने वैसे स्टूडियो के बजे बड़ा मज़ा आ जाता है। हाँ जी तो दर्शन वेले हो जाते बड़े वधिया गल्लां बात हो जाती है। बिल्कुल तो उदा जो स्काइप से करते गलबात इनफॉर्मेशन तो पूरी मिल जाती है। हाँ जी पर फिर उदो स्काइप प्रोग्राम बंद हो जाए तो स्काइप बंद होंगे। जी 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 तुसी आने स्टूडियो के बहुत बहुत धन्यवाद करते हैं। तो असी गल करी दी अक्सर जिवें हुण कीती है कि जदों लोग ट्रक लैंदे ने पहला लाइसेंस लैंदे ने तो फिर चाहे साल खंड किसी होर का ट्रक चलाउण तो फिर अपना ट्रक लैण बारे सोचते हैं। जी जी सो असी तुहाडा तजर्बा बहुत है इस लाइन च ट्रकिंग नाल संबंधित किसी भी फंडिंग की गल कर लिए चाहे जदों कोई बंदा ट्रक लैण बारे सोचता तो उन्हूं शुरू के चीज़ों का ध्यान रखना चाहिए ट्रक लैण तो पहला। देखो पहली चीज़ है वे कि ट्रक लैन तो पहले तुहानू कई चीज़ों दे बारे सोचनिया पैनिया ने। एक तो है तुसी एक नवा बिजनेस खोलन लगे हो राइट तुहाडा जिहड़ी तुहाडी सोच जिहड़ी है वह ड्राइवर की सोच बिजनेस नू नहीं चला सकेगी। तुहाडी जिहड़ी सोच है उहनू बदलनी पएगी एज अ बिजनेस ओनर है ना। सो तुहानू देखना पएगा कि तुहाडे कॉस्ट किन्ने होणगे तुसी किन्ना कु तुहाडा लॉस किन्ने है प्रॉफिट किन्ना आवे फ्यूल ते किवें पैसा बचा सकते हो जिहड़ा ट्रक है उहदा पैसा किवें तुसी लै सकते हो नाले जिहड़ा तुहाडा उह हैगा वे इंश्योरेंस इंश्योरेंस ते भी पैसे देने पैणगे। इह लोड जिहड़ा हैगा हुण कल असीं बैठे होए सीगे एक साडा वीर सीगा उहने कॉल कीती सी उहने कहा सीगा कि भाजी असीं बैठ के थोड़ी जी गल कर सकीए क्योंकि वह लॉजिस्टिक्स विच हैगा उहदे कोल वी ट्रकिंग ट्रक कंपनियां हैगियां ने दो हैगियां ने कंपनियां इक उहदे कोल इक उहदे भरा कोल। तो वह कहिंदा देखो मुश्किल नाल काम हो रहा वे तो मैंने पहले पूछा ओके तुहाडी जिहड़ी कॉस्ट ऑफ ऑपरेशन है वह किन्नी है जी। तो वह मैंने देखे कि जिवें कन्फ्यूज सीगा थोड़ा जिहा मैं कहा कॉस्ट ऑफ ऑपरेशन जी तुहानू ए नहीं पता कि तुहानू किन्ने पैसे लगते ने बस अपने जिहड़े अपने ट्रक जिहड़े ने उहनू चलाउण च तो तुहानू किन्ना किवें पता होएगा कि जिहड़ा तुसीं चुकदे पे हो लोड वह कॉस्ट कवर करेगा तो नाल नाल तुहानू प्रॉफिट देगा कि तुहानू लॉस विच पाएगा जी है ना। सो जिहड़ी सोच दी हैगी ना ड्राइवर दी सोच एक होर एक चीज़ होंदी है जदों तुसीं मालक बन जांदे हो ओनर बन जांदे हो बिजनेस ओनर वो जिहड़ी सोच है वह बड़ी डिफरेंट सोच हैगी है जी राइट। सो ट्रक लैण तो पहले पहले तो मैं कहूँगा तुसीं देखो कि तुसीं ओनर ऑपरेटर बनना वे या तुसीं एक्चुअली यू नो बिजनेस अपना जिहड़ा हैगा वे वह शुरू करना वे। जे तुसी बिजनेस ओनर बनना चाहते हो दैन वी शुड सिट डाउन तो आप गल करिए ओके ट्रक जिहड़ा हैगा वे इन्ना कु होएगा ठीक है हुण सानू इक्विपमेंट फाइनेंस का लोन भी चाहिए वे असी वो लोन भर सकांगे हुण चलो हालात तो चंगिया ने इस वक्त राइट लोड तो जिहड़े हैगे ने बहुत चंगे मिलते पे ने पर जे हालात बदल गया राइट जे मार्केट हुण डाउन हो गई तुसी वो भर सकोगे फिर भी कि नहीं जे उहदा जवाब हैगा नहीं फिर मैं कहूँगा तुसीं ट्रक ना चुको ना लो पंगा तुसीं सोचो भी ना राइट। पर जे तुसीं कहिंदे हो कि हाँ जी मैं वह भर सकदा वा वह फीस भर सकदा वा ठीक है ओके इक्विपमेंट फाइनेंस तुसीं अपना साइन करो ट्रक चुको
ਆਪਾਂ ਟ੍ਰੇਲਰ ਵੀ ਦੇਖਾਂਗੇ ਤੁਹਾਡੇ ਲਈ ਅਤੇ ਫਿਰ ਤੁਸੀਂ ਦੇਖਣਾ ਹੈ ਕਿ ਫਿਊਲ ਦੇ ਉੱਤੇ ਕਿਵੇਂ ਬਚਾਓਗੇ ਪੈਸੇ ਜੀ। ਸੇਮ ਭਾਅ ਜੀ ਜਿਹੜੇ ਸੀਗੇ ਮੈਂ ਉਹਨਾਂ ਨੂੰ ਕਿਹਾ ਤੁਹਾਡੇ ਕੋਲ ਫਿਊਲ ਕਾਰਡ ਹੈਗੇ ਨੇ ਨਹੀਂ ਭਾਅ ਜੀ ਫਿਊਲ ਕਾਰਡ ਕਿਉਂ ਨਹੀਂ $4 ਡੀਜ਼ਲ ਹੁਣ $4 ਦਾ ਪਿਆ ਹੋਇਆ ਹੁਣ ਮੈਂ ਇੱਥੇ ਹੁਣੇ ਪਾਇਲਟ 'ਤੇ ਦੇਖਿਆ ਸੀ $4 ਦਾ ਹੈ ਨਾ ਅਤੇ ਤੁਸੀਂ $4 ਪਰ ਗੈਲਨ ਭਰਦੇ ਪਏ ਹੋ ਹੈ ਨਾ ਕਿੰਨਾ ਕੁ ਪੈਸਾ ਜਾ ਰਿਹਾ ਵੇ ਫਿਊਲ ਕਾਰਡ ਲਵੋ ਤੁਹਾਨੂੰ ਜਿੰਨੇ ਵੀ 18 ਸੈਂਟ 14 ਸੈਂਟ 15 ਸੈਂਟ ਹੁਣ ਜੇ 2 ਸੈਂਟ ਵੀ ਹੋਏ ਰਾਈਟ ਤੁਸੀਂ ਕੀ ਬਚਾ ਸਕੋਗੇ ਅਪ ਟੂ $300 ਪਰ ਟਰੱਕ ਪਰ ਹਫਤਾ ਜੀ ਰਾਈਟ 300 ਇੱਕ ਹਫਤੇ ਦੇ ਵਿੱਚ ਇੱਕ ਟਰੱਕ ਦੇ ਉੱਤੇ ਹੁਣ ਤੁਹਾਡੇ ਕੋਲ 10 ਟਰੱਕ ਹੋਣ 'ਤੇ ਕਿੰਨਾ ਹੋ ਗਿਆ ਰਾਈਟ ਹਾਂਜੀ 3-3 ਹਜ਼ਾਰ ਹੋ ਗਿਆ ਰਾਈਟ ਹੁਣ ਉਹ ਹੀ ਇੱਕ ਟਰੱਕ ਦੇ ਉੱਤੇ 300 ਇੱਕ ਹਫਤੇ ਦੇ ਵਿੱਚ ਮਹੀਨੇ 'ਚ ਕਿੰਨਾ ਆਇਆ 1200 ਹੋ ਗਏ ਜੀ ਸਾਲ ਵਿੱਚ ਉਹੀ ਪੈਸੇ ਉਹੀ ਤੇਲ ਦਾ ਪੈਸਾ ਜਿਹੜਾ ਤੁਸੀਂ ਬਚਾਇਆ ਹੈ 14,400 ਹੋ ਗਏ ਇੱਕ ਦਾ ਇੱਕ ਟਰੱਕ ਦਾ ਅਤੇ 10 ਦੇ ਉੱਤੇ ਹੁਣ ਤੁਸੀਂ ਬੈਠੇ ਹੋਏ ਹੋ ਕਿੰਨਾ ਕੁ ਹੋ ਗਿਆ ਜੀ ਬਿਲਕੁਲ 1.5 ਲੱਖ ਦੇ ਕਰੀਬ ਬਿਲਕੁਲ ਸੋ ਜਿਹੜੀ ਸੋਚ ਹੈਗੀ ਨਾ ਉਹ ਹੁਣ ਤੁਸੀਂ ਤੁਹਾਡੀ ਸੋਚ ਪਹਿਲੇ ਬਦਲਣੀ ਪੈਣੀ ਹੈ ਹੁਣ ਫਿਊਲ ਦਾ ਹੋ ਗਿਆ ਹੁਣ ਕਈ ਕਹਿੰਦੇ ਨੇ ਦੇਖੋ ਅਸੀਂ ਫੈਕਟਰਿੰਗ ਕਰਨੀ ਹੈ ਪਰ ਅਸੀਂ ਤੁਹਾਨੂੰ 2-3% ਨਹੀਂ ਦੇਣਾ ਚਾਹੁੰਦੇ ਅੱਛਾ ਠੀਕ ਹੈ ਤੁਸੀਂ ਡਰਾਈਵਰ ਵਨ ਸੋਚਦੇ ਪਿਆ ਤੁਸੀਂ 2-3% ਨਹੀਂ ਦੇਣਾ ਚਾਹੁੰਦੇ ਜੀ ਹੁਣ ਜਿਹੜਾ ਬਿਜ਼ਨਸ ਬੰਦਾ ਹੈਗਾ ਵੇ ਬਿਜ਼ਨਸ ਮਾਈਂਡਡ ਬੰਦਾ ਮਾਲਕ ਹੈ ਉਹ ਕਹੇਗਾ ਚਲੋ ਦੇਖੋ ਮੈਂ ਤੁਹਾਨੂੰ 3% ਦੇ ਰਿਹਾ ਵਾ ਪਰ ਮੈਨੂੰ ਪੈਸੇ 1 ਜਾਂ 2 ਦਿਨ ਵਿੱਚ ਆ ਰਹੇ ਨੇ ਮੇਰੇ ਹੱਥ ਵਿੱਚ ਨੇ ਜੀ ਰਾਈਟ ਉਹ ਪੈਸੇ ਦੇ ਨਾਲ ਜਿਹੜਾ ਕੈਸ਼ ਫਲੋ ਹੈ ਮੈਂ ਕੁਝ ਹੋਰ ਖਰੀਦ ਸਕਦਾ ਇੱਕ ਹੋਰ ਟਰੱਕ ਖਰੀਦ ਕੇ ਹੋਰ ਪੈਸਾ ਬਣਾ ਸਕਦਾ ਵਾ ਜੀ ਰਾਈਟ ਜਾਂ ਉਸ ਪੈਸੇ ਦੇ ਨਾਲ ਮੈਂ ਕਿਤੇ ਹੋਰ ਪੈਸਾ ਆਪਣਾ ਜਿਹੜਾ ਹੈਗਾ ਆਪਣੀ ਉਹ ਕਰ ਸਕਦਾ ਜੀ 3% ਜੋ ਹੈਗਾ ਵੇ ਹਾਂਜੀ ਤੁਸੀਂ 3% ਦੇ ਰਹੇ ਹੋ $1,000 ਦੇ ਵਿੱਚ ਕਿੰਨਾ ਹੋਇਆ ਕੁਛ ਨਹੀਂ ਬਿਲਕੁਲ ਰਾਈਟ 3% ਪਰ ਜਿਹੜਾ ਪੈਸਾ ਤੁਹਾਡੇ ਹੱਥ ਵਿੱਚ ਹੁਣ ਆ ਗਿਆ ਵੇ ਉਹ ਕੀਮਤੀ ਹੈਗਾ ਵੇ ਬਿਲਕੁਲ ਸੋ ਇਹ ਜਿਹੜੀਆਂ ਚੀਜ਼ਾਂ ਨੇ ਨਾ ਪਹਿਲੀ ਜਿਹੜੀ ਹੈਗੀ ਆਪਾਂ ਆਪਣੀਆਂ ਸੋਚ ਜਿਹੜੀ ਹੈਗੀ ਨੇ ਬਿਜ਼ਨਸ ਦੇ ਤੌਰ ਦੇ ਉੱਤੇ ਸੋਚੀਏ ਫਿਰ ਉਸ ਤੋਂ ਬਾਅਦ ਅਸੀਂ ਅੱਗੇ ਤਰੱਕੀ ਕਰ ਸਕੀਏ ਜੀ ਬਿਲਕੁਲ ਸੋ ਸਲਾਹ ਮਤਲਬ ਜਦੋਂ ਕਿਸੇ ਨੂੰ ਟਰੱਕ ਲੈਣਾ ਤਾਂ ਉਦੋਂ ਹੀ ਸਲਾਹ ਕਰ ਲੈਣਾ ਤੁਹਾਡੇ ਨਾਲ ਜ਼ਿਆਦਾ ਵਧੀਆ ਰਹੇਗਾ ਪਹਿਲਾਂ ਹੀ ਪੈਸੇ ਬਚਣੇ ਸ਼ੁਰੂ ਹੋ ਜਾਣਗੇ ਅਸੀਂ ਫਿਊਲ ਕਾਰਡ ਦੀ ਤੁਸੀਂ ਗੱਲ ਕੀਤੀ ਹੈ ਵੀ ਚਾਹੇ 2 ਸੈਂਟ ਵੀ ਬਚਣ 'ਤੇ ਬਹੁਤ ਉਹਦਾ ਅੱਗੇ ਫਰਕ ਪੈ ਜਾਂਦਾ ਬਿਲਕੁਲ ਅਤੇ ਇਹ ਮੈਕਸੀਮਮ ਕਿੰਨਾ ਕੁ ਬਚਾ ਸਕਦੇ ਜੀ ਫਿਊਲ ਦੇ ਵਿੱਚ ਦੇਖੋ ਡਿਪੈਂਡ ਕਰਦਾ ਵੇ ਹੁਣ ਜਿਹੜੀ ਹੈ ਇੱਕ ਇੱਕ ਟਰੱਕ ਦੀਆਂ ਕੰਪਨੀਆਂ ਨੇ ਕਈ ਕਾਰਡ ਤੁਹਾਨੂੰ 10 ਸੈਂਟ ਦੇਣਗੇ 10 ਪੈਸੇ ਪਰ ਗੈਲਨ ਕਈ 12 ਦੇਣਗੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਵੱਧ ਤੋਂ ਵੱਧ ਮਿਲੇ ਜੀ ਹੈ ਨਾ ਹੁਣ ਅਸੀਂ ਕੋਸਟ ਪਲੱਸ ਦਾ ਵੀ ਜਿਹੜਾ ਪ੍ਰੋਗਰਾਮ ਹੈਗਾ ਉਹ ਵੀ ਹੁਣ ਸ਼ੁਰੂ ਕਰ ਦਿੱਤਾ ਹੋਇਆ ਜਿਹਦੇ 'ਚ ਹੋਰ ਪੈਸੇ ਜਿਹੜੇ ਨੇ ਉਹ ਬਚ ਸਕਦੇ ਨੇ ਤੁਸੀਂ ਕਾਲ ਕਰੋ ਕਈ ਚੀਜ਼ਾਂ ਨੇ ਅਸੀਂ ਦੇਖਦੇ ਹਾਂ ਕਿੰਨੇ ਟਰੱਕ ਨੇ ਕਿੰਨਾ ਕੁ ਤੁਸੀਂ ਚਲਾਉਂਦੇ ਹੋ ਕਿੰਨੇ ਸਾਲ ਤੁਸੀਂ ਬਿਜ਼ਨਸ ਵਿੱਚ ਹੈਗੇ ਹੋ ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਅਸੀਂ ਥੋੜ੍ਹੀਆਂ ਜਿਹੀਆਂ ਪੁੱਛਾਂਗੇ ਪਰ ਤੁਸੀਂ ਇਹ ਯਾਦ ਰੱਖਣਾ ਹੁਣ ਜਿਹੜਾ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਪਰ ਜਿਹੜੇ ਇੱਕ ਕੰਪਨੀ ਹੈਗੀ ਹੈ ਜੋ ਮੰਥਲੀ ਅਤੇ ਐਨੂਅਲ ਫੀ ਤੁਹਾਨੂੰ ਚਾਰਜ ਕਰਨਗੇ ਅਸੀਂ ਨਹੀਂ ਚਾਰਜ ਕਰਦੇ ਅਸੀਂ ਪਰ ਸਵਾਈਪ ਕਰਦੇ ਹਾਂ ਪਰ ਜੇ ਤੁਸੀਂ ਆਪਣਾ ਉਹ ਦੇਖੋ ਪਰ ਸਵਾਈਪ ਵਰਸਿਸ ਐਨੂਅਲ ਫੀ ਜਾਂ ਮੰਥਲੀ ਫੀ ਬਹੁਤ ਘੱਟ ਨੇ ਇਹ ਵੀ ਕਈ ਵਾਰ ਦੇਖਿਆ ਜੀ ਤਾਂ ਉਹਨਾਂ ਨੇ ਊਂ ਘੱਟ ਕਰ ਦੇਣਾ ਉਧਰੋਂ ਪਰਸੈਂਟੇਜ ਘੱਟ ਕਰ ਦੇਣੀ ਹੈ ਅਤੇ ਉਹ ਕਹਿੰਦੇ ਜੀ ਬਸ ਮਾਂ ਤੁਹਾਡੇ ਮੰਥਲੀ $10 ਲੱਗਣੇ ਆ ਮਤਲਬ $10 ਕੀ ਚੀਜ਼ ਹੈ ਪਰ ਉਹ ਕਿਤੇ ਦੀ ਕਿਤੇ ਗੱਲ ਪਹੁੰਚ ਜਾਂਦੀ ਬਿਲਕੁਲ ਅਤੇ ਅੱਛਾ ਮੈਕਸੀਮਮ ਫਿਊਲ ਦੇ ਵਿੱਚ ਪੈਸਾ ਬਚਾਉਣ ਵਾਸਤੇ ਕੀ ਕਰਨਾ ਚਾਹੀਦਾ ਇੱਕ ਐਵਰੇਜ ਬੰਦੇ ਨੂੰ ਕੀ ਕਰਨਾ ਪਏਗਾ ਦੇਖੋ ਕਈ ਚੀਜ਼ਾਂ ਕਰ ਸਕਦੇ ਹੋ ਇੱਕ ਤਾਂ ਹੈਗਾ ਵੇ ਜਿਹੜਾ ਫਿਊਲ ਡਿਸਕਾਊਂਟ ਹੈ ਫਿਊਲ ਕਾਰਡ ਹੈਗਾ ਕੰਪਸ ਦਾ ਫਿਊਲ ਕਾਰਡ ਹੈਗਾ ਤੁਸੀਂ ਮੈਨੂੰ ਕਾਲ ਕਰੋ ਅਸੀਂ ਤੁਹਾਨੂੰ ਫਿਊਲ ਪ੍ਰੋਗਰਾਮ ਦੇ ਉੱਤੇ ਪਾ ਦਾਂਗੇ ਦੂਜੀ ਗੱਲ ਹੈ ਵੇ ਤੁਸੀਂ ਦੇਖੋ ਕਿ ਜੇ ਤੁਸੀਂ ਆਪਣਾ ਟਰੱਕ ਹੁਣ 80 ਮੀਲ ਪਰ ਉਹਦੇ ਉੱਤੇ ਚਲਾ ਰਹੇ ਹੋ ਸਪੀਡ ਦੇ ਉੱਤੇ ਜਿਹੜੀ ਤੁਹਾਡੀ ਗੈਸ ਹੈ ਤੁਸੀਂ ਜ਼ਿਆਦਾ ਯੂਜ਼ ਕਰ ਰਹੇ ਹੋ ਅੱਛਾ ਜੀ ਹੈ ਨਾ ਜਿਹੜਾ 55 ਮਾਈਲ ਪਰ ਆਵਰ ਜਾਂ 60 ਮਾਈਲ ਪਰ ਆਵਰ 'ਤੇ ਹੁੰਦਾ ਵੇ ਤੁਸੀਂ ਆਪਣਾ ਜਿਹੜਾ ਟਰੱਕ ਹੈ ਉਹਦੇ ਵਿਚਕਾਰ ਰੱਖੋ ਅਤੇ ਤੁਹਾਡੀ ਜਿਹੜੀ ਫਿਊਲ ਇਕਾਨਮੀ ਹੈ ਬਹੁਤ ਚੰਗੀ ਰਹੇਗੀ ਤੀਜੀ ਚੀਜ਼ ਹੈਗੀ ਹੈ ਕਿ ਜਿਹੜਾ ਤੁਹਾਡਾ ਹੁਣ ਟਰੱਕ ਹੈਗਾ ਜੇ ਪੁਰਾਣਾ ਟਰੱਕ ਹੈ ਉਹ ਹੋਰ ਫਿਊਲ ਯੂਜ਼ ਕਰੇਗਾ ਉਹ ਖਾਏਗਾ ਗਿਆ ਉਹ ਪੈਟਰੋਲ ਖਾਏਗਾ ਹੀ ਖਾਏਗਾ ਹੈ ਨਾ ਸੋ ਜਿਹੜੇ ਨਵੇਂ ਟਰੱਕ ਨੇ ਪਹਿਲੇ ਤਾਂ ਦੇਖੋ ਕੋਈ 2020-2019 2020-2021 ਦਾ ਹੁਣ ਤਾਂ 2022 ਦੇ ਵੀ ਆ ਗਏ ਨੇ ਬਿਲਕੁਲ ਹੁਣ ਥੋੜ੍ਹੀ ਜਿਹੀ ਉਹ ਹੈਗੀ ਹੈ ਯੂਨੋ ਕੀ ਕਹਿੰਦੇ ਨੇ ਵੇਟਿੰਗ ਲਾਈਨ ਦੀ ਉਹ ਹੈਗੀ ਹੈ ਪਰ ਕੋਈ ਗੱਲ ਨਹੀਂ ਜਿੰਨਾ ਨਵਾਂ ਤੁਹਾਡਾ ਟਰੱਕ ਹੋਏਗਾ ਯਸ ਥੋੜ੍ਹਾ ਜਿਹਾ ਪੈਸਾ ਦੇਣਾ ਪੈਂਦਾ ਹੈ ਪਰ ਜਿੰਨਾ ਪੈਸਾ ਤੁਸੀਂ ਫਿਊਲ ਵਿੱਚ ਤੁਸੀਂ ਬਚਾਓਗੇ ਉਹਦਾ ਫਾਇਦਾ ਉੱਥੇ ਹੀ ਨਿਕਲ ਗਿਆ ਜੀ ਬਿਲਕੁਲ ਬਿਲਕੁਲ ਅੱਛਾ ਇੱਕ ਸਾਡੇ ਜਿਹੜੀ ਟਰੱਕਾਂ ਦੀ ਕੀ ਹਰ ਕੰਮ ਦੇ ਵਿੱਚ ਹੀ ਹੈਗਾ ਹਾਂਜੀ ਕਿ ਅਸੀਂ ਦੇਖਾ ਦੇਖੀ ਬਹੁਤ ਕਰਦੇ ਹਾਂ
ਅਸੀਂ ਕਹਿੰਦੇ ਜੀ ਫਲਾਣੇ ਬੰਦੇ ਕੋਲ ਪਿਛਲੇ ਸਾਲ ਦੇ 2 ਟਰੱਕ ਸੀ, ਹੁਣ ਉਹਦੇ 10 ਹੋ ਗਏ। ਹਾਂਜੀ। ਅਤੇ ਫਲਾਣੇ ਬੰਦੇ ਕੋਲ ਪਿਛਲੇ ਸਾਲ 20 ਸੀ, ਹੁਣ ਉਹਦੇ 50 ਹੋ ਗਏ। ਅਤੇ ਇਹ ਦੇਖਾ ਦੇਖੀ ਅਸੀਂ ਕੰਮ ਕਰ ਲਿਆ, ਪਰ ਉਹਦੇ ਪਿੱਛੇ ਜਿਹੜੀ ਉਹਦੀ ਘਾਲਣਾ ਵਾ, ਉਹਦੀ ਮਿਹਨਤ ਆ ਜਾਂ ਉਹਦਾ ਕੰਮ ਕਾਰ ਆ, ਉਹ ਨਹੀਂ ਦਿਖਦੀ, ਉਹ ਨਹੀਂ ਦਿਸਦੀ। ਹਾਂਜੀ। ਸੋ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ ਵੀ ਇਹ ਮਤਲਬ ਸਲਾਹ ਜਿਹਦੇ ਮਤਲਬ 10 ਤੋਂ 20 ਟਰੱਕ 50 ਟਰੱਕ ਹੋ ਜਾਏ, ਉਹਨਾਂ ਨਾਲ ਸਲਾਹ ਕਰ ਲੈਣੀ ਚਾਹੀਦੀ ਹੈ ਜਾਂ ਤੁਹਾਡੇ ਨਾਲ ਸਲਾਹ ਕਰ ਲੈਣੀ ਚਾਹੀਦੀ ਹੈ ਅਗਲੇ ਨੂੰ? ਦੇਖੋ, ਅਸੀਂ ਇਸ ਚੀਜ਼ ਨੂੰ ਕਹਿੰਦੇ ਆ ਕੀਪਿੰਗ ਅਪ ਵਿਦ ਦ ਜੋਨਸਿਸ। ਤੁਸੀਂ ਕਿਸੇ ਹੋਰ ਨੇ ਦੇਖਦੇ ਹੋ ਕਿ ਉਹਦੇ ਕੋਲ ਤਾਂ 10 ਟਰੱਕ ਹੈਗੇ ਨੇ, ਅਤੇ ਮੈਂ ਕਿਉਂ ਨਹੀਂ 10 ਰੱਖ ਲਾ? ਹਾਂਜੀ। ਸਾਨੂੰ ਇਹ ਨਹੀਂ ਪਤਾ ਕਿ ਉਹ ਕਿਹੜੀ ਕਿਹੜੀ ਆ ਮੁਸ਼ਕਲਾਂ 'ਚੋਂ ਹੁਣ ਨਿਕਲ ਕੇ ਆਇਆ ਵੇ, ਜਾਂ ਹੁਣ ਦੇਖੋ ਉਹਨੇ ਆਪਣਾ ਘਰ ਵੇਚਿਆ ਵੇ 3 ਟਰੱਕ ਰੱਖਣ ਲਈ, ਜਾਂ ਉਹਨੇ ਇਹ ਕੀਤਾ ਵੇ। ਦੇਖੋ, ਮੈਂ ਕਹਿੰਦਾ ਵਾ ਜਿਹੜੀ ਸਲੋ ਅਤੇ ਕੰਸਿਸਟੈਂਟ ਗਰੋਥ ਹੁੰਦੀ ਹੈ ਨਾ, ਉਹ ਜ਼ਿਆਦਾ ਹੀ ਚੰਗੀ ਹੁੰਦੀ ਹੈ, ਕਿਉਂਕਿ ਉਹ ਲੌਂਗ ਟਰਮ ਦੀ ਹੁੰਦੀ ਹੈ। ਜੇ ਤੁਸੀਂ ਇੱਕਦਮ 10 ਟਰੱਕ ਰੱਖ ਲਏ, ਸਾਲ ਲਈ ਤੁਸੀਂ ਤੁਹਾਡਾ ਉਹ ਚੱਲ ਪਿਆ ਬਿਜ਼ਨਸ, 2 ਸਾਲ ਲਈ ਚੱਲ ਪਿਆ, 3ਜੇ ਸਾਲ ਵਿੱਚ ਫੇਲ ਹੋ ਗਿਆ ਜੀ, ਅਤੇ ਜਾਂ ਹੁਣ ਤੁਸੀਂ 1 ਟਰੱਕ ਪਹਿਲੇ ਸਾਲ ਰੱਖ ਲਓ, 2 ਦੂਜੇ ਸਾਲ, 3 ਹੋਰ ਐਡ ਕਰ ਲਓ 3ਜੇ ਸਾਲ ਜੀ, ਇਹ ਜਿਹੜਾ ਹੈਗਾ ਵੇ, ਜਿਹੜਾ ਤੁਹਾਡਾ ਕੈਸ਼ ਫਲੋ ਵੀ ਹੈਗਾ ਵੇ, ਜਿਹੜਾ ਤੁਹਾਡਾ ਕੀ ਕਹਿੰਦੇ ਨੇ ਨਾਲ ਨਾਲ ਤੁਹਾਡੇ ਟਰੱਕ ਪੇ ਆਫ ਵੀ ਹੁੰਦੇ ਜਾ ਰਹੇ ਨੇ ਜੀ, ਹੈ ਨਾ। ਸੋ ਜਿਹੜਾ ਤੁਹਾਡਾ ਉਹ ਹੈਗਾ ਵੇ ਇਕੁਇਪਮੈਂਟ ਫਾਈਨੈਂਸ ਦਾ ਲੋਨ ਜਾਂ ਲੋਨ ਵਿੱਚ ਉਹ ਕਰਜ਼ੇ ਵਿੱਚ, ਉਹ ਵੀ ਘੱਟ ਹੈਗਾ ਵੇ ਜੀ, ਰਾਈਟ। ਹੁਣ ਜੇ ਤੁਸੀਂ 10 ਟਰੱਕ ਇੱਕਦਮ ਤੁਸੀਂ ਐਡ ਕਰ ਲਏ, ਕਿਉਂਕਿ ਪਤਾ ਨਹੀਂ ਸਤਵੰਤ ਸਿੰਘ ਨੇ ਤਾਂ 10 ਟਰੱਕ ਐਡ ਕੀਤੇ ਨੇ, ਮੈਂ ਵੀ 9 ਐਡ ਕਰਦਾ, ਹੈ ਨਾ। ਉਹ ਜਿੰਨਾ ਕਰਜ਼ਾ ਤੁਸੀਂ ਹੁਣ ਆਪਣੇ ਉਹਦੇ 'ਚ ਪਾ ਰਹੇ ਹੋ, ਤੁਸੀਂ ਫੇਲ ਹੀ ਫੇਲ ਹੋਵੋਗੇ, ਰਾਈਟ। ਜਿਹੜਾ ਹੈਗਾ ਨਾ, ਉਹੀ ਹੈਗੀ ਹੈ ਕਿ ਜਿਹੜੀ ਬਿਜ਼ਨਸ ਓਨਰ ਦੀ ਸੋਚ ਹੈਗੀ ਹੈ, ਉਹ ਕੁਛ ਹੋਰ ਹੋਣੀ ਚਾਹੀਦੀ ਹੈ। ਕਿਸੇ ਹੋਰ ਨੂੰ ਨਾ ਦੇਖੋ, ਤੁਸੀਂ ਬਸ ਫੋਕਸ ਰੱਖੋ ਕਿ ਤੁਸੀਂ ਆਪਣਾ ਜਿਹੜਾ ਬਿਜ਼ਨਸ ਹੈ ਉਹਨੂੰ ਕਿਵੇਂ ਗਰੋ ਕਰ ਸਕੋ। ਜੇ ਤੁਹਾਨੂੰ 10 ਸਾਲ ਲੱਗਣ, ਜੇ ਤੁਹਾਨੂੰ 20 ਸਾਲ ਲੱਗਣ, ਪਰ ਐਟਲੀਸਟ ਉਹ ਸਿਕਿਓਰ ਰਹੇਗਾ। ਬਿਲਕੁਲ ਜੀ। ਇੱਕ ਚਲੋ ਇਹਦੇ ਨਾਲ ਰਿਲੇਟਡ ਗੱਲ ਨਹੀਂ ਹੈਗੀ, ਪਰ ਉਹਦਾ ਇੱਕ ਸਲਾਹ ਜ਼ਰੂਰ ਤੁਸੀਂ ਦਿਓ। ਅਕਸਰ ਅਸੀਂ ਦੇਖਿਆ ਵੀ ਟਰੱਕ ਦਾ ਜਦੋਂ ਕੰਮ ਚੱਲਦਾ ਹੈ, ਹਾਂਜੀ, ਪੈਸਾ ਆਉਂਦਾ ਹੈ ਜੀ, ਅਤੇ ਫਟਾਫਟ ਜੀ ਆਪਾਂ ਇੰਡੀਆ ਭੇਜਤਾ, ਜ਼ਮੀਨ ਲੈ ਲਓ ਨਾਲ ਲੱਗਦੀ, ਅਤੇ ਕੋਠੀ ਵੱਡੀ ਪਾ ਲਓ, ਅਤੇ ਪਰ ਕਈ ਵਾਰੀ ਫਿਰ ਟਰੱਕ ਦੇ ਵਿੱਚ ਬ੍ਰੇਕ ਡਾਊਨ ਜਦੋਂ ਹੋ ਜਾਂਦਾ ਤਾਂ ਉਦੋਂ ਸਾਡੇ ਕੋਲ ਬੈਕਅਪ ਕੋਈ ਨਹੀਂ ਹੁੰਦਾ, ਕੋਈ ਪੈਸਾ ਨਹੀਂ ਹੁੰਦਾ। ਤੁਹਾਡੇ ਹਿਸਾਬ ਨਾਲ, ਤੁਹਾਡੇ ਤਜਰਬੇ ਦੇ ਹਿਸਾਬ ਨਾਲ ਵੀ ਕਿੰਨੇ ਕੁ ਮਹੀਨਿਆਂ ਦਾ ਸਾਨੂੰ ਬੈਕਅਪ ਰੱਖ ਕੇ ਚੱਲਣਾ ਚਾਹੀਦਾ, ਬੈਂਕ ਦੇ ਵਿੱਚ ਕਿੰਨਾ ਕੁ ਖਰਚਾ ਜਿਹੜਾ ਟਰੱਕ ਦਾ ਮਹੀਨੇ ਦਾ ਆਉਂਦਾ, ਤਾਂ ਉਹਦੇ ਹਿਸਾਬ ਨਾਲ ਕਿੰਨਾ ਸਮਾਂ ਸਾਨੂੰ ਚਾਹੀਦਾ ਕਿ ਇੰਨੇ ਕੁ ਪੈਸੇ ਸਾਡੇ ਕੋਲ ਹੋਣੇ ਚਾਹੀਦੇ? ਦੇਖੋ, ਇਹ ਬਹੁਤ ਬਹੁਤ ਤਕੜਾ ਸਵਾਲ ਹੈ ਤੁਹਾਡਾ ਜੀ, ਹੈ ਨਾ, ਕਿਉਂਕਿ ਹਰ ਇੱਕ ਬੰਦੇ ਦਾ ਜਿਹੜਾ ਹੈਗਾ ਵੇ, ਉਹ ਕਹਿੰਦੇ ਨੇ ਰਿਜ਼ਰਵ ਉਹ ਦੂਜਾ ਹੋਏਗਾ, ਇਟ ਵਿਲ ਬੀ ਡਿਫਰੈਂਟ ਸਾਰਿਆਂ ਲਈ, ਰਾਈਟ। ਹੁਣ ਜੇ ਮੈਂ ਸ਼ੁਰੂ ਕੀਤੀ ਕੋਈ ਟਰੱਕਿੰਗ ਕੰਪਨੀ, ਸਮਝੋ, ਅਤੇ ਮੇਰੇ ਕੋਲ 2 ਟਰੱਕ ਨੇ, ਪਹਿਲੇ ਤਾਂ ਹੈਗਾ ਮੈਂ ਜਦੋਂ ਫੈਕਟਰਿੰਗ ਲਈ, ਮੈਂ ਤਾਂ ਜ਼ਰੂਰ ਫੈਕਟਰਿੰਗ ਲਈ ਜਾਵਾ, ਰਾਈਟ, ਅਤੇ ਉੱਥੇ ਉਹਨਾਂ ਕੋਲ ਹੁੰਦਾ ਵੇ ਰਿਜ਼ਰਵ, ਮੋਸਟਲੀ ਹੁੰਦਾ ਵੇ 5 ਜਾਂ 10% ਰਿਜ਼ਰਵ ਹੁੰਦਾ ਵੇ। ਹੁਣ ਸਾਡੇ ਵੀਰ ਭੈਣ ਕਈ ਕਹਿੰਦੇ ਨੇ ਨਹੀਂ ਨਹੀਂ ਮੈਨੂੰ ਸਾਰੇ ਪੈਸੇ ਹੋਣੇ ਚਾਹੀਦੇ ਨੇ, ਪਰ ਉਹ ਇਹ ਗੱਲ ਨਹੀਂ ਸਮਝਦੇ ਪਏ, ਜਿਹੜਾ ਰਿਜ਼ਰਵ ਹੈ 5%, ਤੁਸੀਂ ਉਹ ਉੱਥੇ ਹੀ ਰੱਖੋ। 5% $100 ਵਿੱਚ ਕਿੰਨਾ ਹੋਇਆ, $1,000 'ਚ 5% ਕਿੰਨਾ ਹੋਇਆ, ਕੁਛ ਨਹੀਂ, ਹੈ ਨਾ। ਪਰ ਜੇ ਉਹ ਤੁਸੀਂ ਉੱਥੇ ਰੱਖ ਕੇ ਆਪਣੇ ਰਿਜ਼ਰਵ ਅਕਾਊਂਟ ਵਿੱਚ ਗਰੋ ਕਰਦੇ ਰਹੋ, ਹੁਣ ਜੇ ਕੋਈ ਤੁਹਾਡੇ ਕੋਲ ਕੋਈ ਤੁਹਾਡਾ ਟਰੱਕ ਉਹ ਹੋ ਗਿਆ, ਬ੍ਰੇਕਡਾਊਨ ਹੋ ਗਿਆ, ਰਾਈਟ, ਤੁਸੀਂ ਆਪਣੇ ਰਿਜ਼ਰਵ 'ਚੋਂ ਕੱਢ ਕੇ ਉਹ ਪੈਸਾ ਆਸਾਨੀ ਨਾਲ ਪੇ ਕਰ ਸਕਦੇ ਹੋ, ਟਰੱਕ ਫਿਰ ਹੁਣ ਚੱਲਣਾ ਸ਼ੁਰੂ ਹੋ ਗਿਆ। ਵਾਹ ਜੀ, ਬਹੁਤ ਵਧੀਆ ਗੱਲਾਂ। ਅਤੇ ਇੱਕ ਅਸੀਂ ਬ੍ਰੇਕ ਤੋਂ ਬਾਅਦ ਇਹ ਜ਼ਰੂਰ ਜਾਣਨਾ ਚਾਹਾਂਗੇ, ਜਿਹੜੀ ਫੈਕਟਰੀ ਦੀ ਅਸੀਂ ਹਮੇਸ਼ਾ ਗੱਲ ਕਰੀਦੀ ਆ ਜੀ, ਉਹ ਕਿੰਨੀ ਕੁ ਜ਼ਰੂਰੀ ਹੈ ਅਤੇ ਕਿਉਂ? ਪਰ ਫਿਲਹਾਲ ਆਪਾਂ ਨੂੰ ਬ੍ਰੇਕ ਲੈਣੀ ਪਏਗੀ, ਤੁਸੀਂ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਹੋ, ਸਾਡੇ ਦਰਸ਼ਕ ਵੀ ਜਿਹੜੇ ਨੇ ਇਸ ਤਰ੍ਹਾਂ ਜੁੜੇ ਹੋ, ਬ੍ਰੇਕ ਤੋਂ ਬਾਅਦ ਫਿਰ ਦਵਿੰਦਰ ਸਿੰਘ ਜੀ ਨਾਲ ਇਸੇ ਤਰ੍ਹਾਂ ਗੱਲਾਂ ਜਾਰੀ ਰੱਖਾਂਗੇ, ਦੇਖਦੇ ਰਹੋ। ਹਜ਼ਾਰ ਜੀ, ਇੱਕ ਫਿਰ ਕੰਪਨਸ ਫੰਡਿੰਗ ਸਲਿਊਸ਼ਨ ਦੀ ਗੱਲ ਕਰ ਰਹੇ ਹਾਂ, ਬਹੁਤ ਸਾਰੀਆਂ ਗੱਲਾਂ ਪਤਾ ਇੱਕੋ ਛੱਤ ਥੱਲੇ, ਜਿਹੜੀਆਂ ਬਹੁਤ ਸਾਰੀਆਂ ਸਹੂਲਤਾਂ ਇੱਕੋ ਛੱਤ ਥੱਲੇ ਸਾਨੂੰ ਮਿਲਦੀਆਂ, ਅਤੇ ਕਿਹੜੀਆਂ ਕਿਹੜੀਆਂ ਸਹੂਲਤਾਂ ਨੇ, ਬਹੁਤ ਵਧੀਆ ਗੱਲਾਂ ਪਤਾ ਦਵਿੰਦਰ ਸਿੰਘ ਸਾਡੇ ਨਾਲ ਕਰ ਰਹੇ ਨੇ, ਅਤੇ ਇਹਨਾਂ ਗੱਲਾਂ ਨੂੰ ਅੱਗੇ ਤੋਰਦੇ ਹਾਂ, ਜਾਣਦੇ ਇਹਨਾਂ ਕੋਲੋਂ ਜਿਹੜੀ ਅਸੀਂ ਬ੍ਰੇਕ ਤੋਂ ਪਹਿਲਾਂ ਗੱਲ ਕਰ ਰਹੇ ਸੀ ਫੈਕਟਰੀ ਦੀ। ਜੀ ਦਵਿੰਦਰ ਜੀ, ਅਤੇ ਇਹ ਫੈਕਟਰਿੰਗ ਜਿਹੜੀ ਹੈ, ਨੰਬਰ 1 ਤਾਂ ਕਿੰਨੀ ਕੁ ਜ਼ਰੂਰੀ ਹੈ, ਇਹਦੇ ਕੀ ਫਾਇਦੇ ਨੇ, ਅਤੇ ਦੂਜਾ ਸਵਾਲ ਇਹਦੇ ਨਾਲ ਰਿਲੇਟਡ ਇਹ ਹੈਗਾ ਕਿ ਸਾਡੇ ਪੰਜਾਬੀ ਕਮਿਊਨਿਟੀ ਦੀ ਅਗਰ ਗੱਲ ਕਰੀਏ ਤਾਂ ਉਹ ਫੈਕਟਰਿੰਗ ਵਾਲੇ ਪਾਸੇ ਉਹਨਾਂ ਦਾ ਕਿੰਨਾ ਕੁ ਰੁਝਾਨ ਹੈਗਾ ਜਾਂ ਨਹੀਂ ਹੈ? ਦੇਖੋ, ਫੈਕਟਰਿੰਗ ਮੈਂ ਤਾਂ ਕਹਿੰਦਾ ਕਿ ਬਹੁਤ ਜ਼ਰੂਰੀ ਹੈ ਜੀ ਬਿਜ਼ਨਸ ਲਈ। ਜਿਹੜਾ ਵੀ ਬਿਜ਼ਨਸ ਤੁਸੀਂ ਸ਼ੁਰੂ ਕਰੋਗੇ, ਤੁਹਾਨੂੰ ਕੈਸ਼ ਫਲੋ ਚਾਹੀਦਾ ਵੇ, ਕਿਉਂਕਿ ਤੁਹਾਨੂੰ ਸਮਾਨ ਖਰੀਦਣਾ ਪੈਂਦਾ ਵੇ, ਤੇਲ ਖਰੀਦਣਾ ਪੈਂਦਾ ਵੇ, ਜੇ ਹੁਣ ਤੁਹਾਡੇ ਕੋਲ ਗਰੋਸਰੀ ਸਟੋਰ ਹੋਏ, ਤੁਹਾਨੂੰ ਤਾਂ ਉਹ ਪਹਿਲੇ ਪ੍ਰੋਡਿਊਸ ਖਰੀਦਣਾ ਪੈਂਦਾ ਵੇ ਵੇਚਣ ਤੋਂ ਪਹਿਲੇ। ਸੋ ਜਿਹੜਾ ਕੈਸ਼ ਫਲੋ ਹੈ ਹਰ ਬਿਜ਼ਨਸ ਲਈ ਬਹੁਤ ਜ਼ਰੂਰੀ ਹੈ। ਹੁਣ ਚਲੋ ਠੀਕ ਹੈ, ਹੁਣ ਜੇ ਤੁਹਾਡੇ ਕੋਲ 200-300 ਟਰੱਕ ਹੈਗੇ ਨੇ, ਸ਼ਾਇਦ ਤੁਹਾਨੂੰ ਨਹੀਂ ਚਾਹੀਦਾ, ਰਾਈਟ, ਪਰ ਉਸ ਤੋਂ ਪਹਿਲੇ ਤਾਂ ਜ਼ਰੂਰ ਚਾਹੀਦਾ। ਹੁਣ ਸਾਡੇ ਕੋਲ ਕਈ ਕੰਪਨੀਆਂ ਹੈਗੀਆਂ ਨੇ ਜਿਹੜੇ ਜਿਹਨਾਂ ਕੋਲ 300-400 ਟਰੱਕ ਹੈਗੇ ਨੇ ਜੀ, ਉਹ ਹਲੇ ਵੀ ਕਹਿੰਦੇ ਨੇ ਸਾਨੂੰ ਫੈਕਟਰਿੰਗ ਚਾਹੀਦੀ ਹੈ। ਕਿਉਂ? ਕਿਉਂਕਿ ਉਹ ਸੋਚਦੇ ਪਏ ਨੇ ਕਿ ਅੱਜ ਸਾਡੇ ਕੋਲ 300 ਟਰੱਕ ਨੇ, ਕੱਲ੍ਹ ਅਸੀਂ 1,000 ਟਰੱਕ ਰੱਖਣੇ ਨੇ।
जी सो जिहड़ी प्रेपरेशन हैगी है वह थोड़ा जी दूर सोचनी पैंदी है, 5 साल लगे 10 साल अगे सोचना पैंदा है। ਤੇ ਜਿਵੇਂ ਤੁਸੀਂ ਗੱਲ ਕੀਤੀ 300 ਟਰੱਕ ਉਹ ਵੀ ਤੁਹਾਡੇ ਨਾਲ ਅਨਰੋਲ ਹੈਗੇ ਨੇ ਕਰਦੇ ਨੇ ਤੇ ਕਈ ਵਾਰੀ ਇਦਾਂ ਹੁੰਦਾ ਕਿ ਬੰਦੇ ਕੋਲ 500 ਟਰੱਕ ਆ ਜੀ ਤੇ ਉਹ ਕਹਿੰਦਾ ਮੈਂ 300 ਟਰੱਕ ਨੂੰ ਅਨਰੋਲ ਕਰਨਾ ਤੇ 150 ਕਰਨਾ ਜਾਂ 200 ਕਰਨਾ, ਇਦਾਂ ਵੀ ਹੋ ਜਾਂਦਾ ਜਾਂ ਸਾਰੇ ਹੀ ਅਨਰੋਲ ਕਰਨ ਦੇ ਵਿੱਚ ਫਾਇਦਾ? ਦੇਖੋ ਜਿਹੜੀ ਜਦੋਂ ਤੁਸੀਂ ਫੈਕਟਰਿੰਗ ਲੈਂਦੇ ਹੋ ਨਾ ਉਹ ਕੰਪਨੀ ਦੀ ਉਹ ਹੁੰਦੀ ਹੈ, ਸੋ ਕੰਪਨੀ ਦਾ ਸਾਰਾ ਪੂਰਾ ਸਾਰਾ ਜਿਹੜਾ ਹੈਗਾ ਵੇ ਜਿਹੜੇ ਵੀ ਇਨਫੋਸਿਸ ਕੰਪਨੀ ਦੇ ਥਰੂ ਆਉਂਦੇ ਨੇ ਉਹ ਤੁਸੀਂ ਫੈਕਟਰ ਕਰਦੇ ਹੋ। ਹਾਂਜੀ ਜੀ ਬਿਲਕੁਲ ਬਿਲਕੁਲ। ਅੱਛਾ ਮਤਲਬ ਸਾਰਾ ਹੀ ਕਰਦਾ ਜੀ। ਹਾਂਜੀ ਫਾਇਦਾ ਹੈਗਾ। ਤੇ ਤੁਹਾਡਾ ਜਿਹੜਾ ਦੂਜਾ ਸਵਾਲ ਸੀਗਾ ਕਿ ਜਾਣਕਾਰੀ ਸਾਡੇ ਜਿਹੜੇ ਪੰਜਾਬੀ ਵੀਰ ਭੈਣਾਂ ਨੇ ਉਹ ਕਿੰਨੀ ਕੁ ਹੈਗੀ ਹੈ? ਦੇਖੋ ਜੋ ਮੈਂ ਦੇਖਿਆ ਵੇ ਸਾਡੇ ਜਿਹੜੇ ਪੰਜਾਬੀ ਹੈਗੇ ਨੇ ਬਹੁਤ ਕਾਮਯਾਬੀ ਨੇ, ਉਹ ਬਹੁਤ ਕੰਮ ਕਰਨ ਵਾਲੇ ਨੇ ਤੇ ਉਹ ਵੀ ਹਾਰਡ ਵਰਕਰਸ ਨੇ, ਰਾਈਟ? ਪਰ ਉਹ ਕਿੱਥੇ ਉਹ ਆਪਣੇ ਉਹਦੇ 'ਚੋਂ ਪੈ ਜਾਂਦੇ ਨੇ ਕਿ ਜਦੋਂ ਕੰਟਰੈਕਟ ਪੜ੍ਹਨਾ ਹੋਏ, ਹੁਣ ਦੇਖੋ ਦੋ ਪੇਜ ਤਾਂ ਕੰਟਰੈਕਟ ਹੁੰਦਾ ਹੀ ਨਹੀਂ ਹੈ, 20 ਪੇਜ ਜਾਂ 30 ਪੇਜ ਦੇ ਹੁੰਦੇ ਨੇ ਅਤੇ ਬੰਦਾ ਕਹਿੰਦਾ ਛੱਡੋ ਓਕੇ ਇੱਥੇ ਮਾਰ ਦਿੱਤਾ ਅਤੇ ਚਲੋ, ਰਾਈਟ? ਹੁਣ ਅਸੀਂ ਉੱਥੇ ਮਾਰ ਖਾ ਜਾਂਦੇ ਹਾਂ, ਕਿਉਂ? ਕਿਉਂਕਿ ਸਾਨੂੰ ਜਿਹੜੀ ਆ ਉਹਦੇ ਕੰਟਰੈਕਟ ਦੇ ਅੰਦਰ ਜਿਹੜੀ ਆ ਚਾਰਜਿਸ ਨੇ ਅਸੀਂ ਸਾਨੂੰ ਉਹ ਨਹੀਂ ਪਤਾ। ਹੁਣ ਸਾਰੇ ਚਾਰਜਿਸ ਨੂੰ ਅਸੀਂ ਕਹਿ ਦਿੰਦੇ ਹਾਂ ਕਿ ਉਹ ਹਿਡਨ ਫੀਸ ਨੇ, ਹੈ ਨਾ? ਦੇਖੋ ਕੋਈ ਹਿਡਨ ਫੀਸ ਨਹੀਂ ਹੈਗੀ। ਹੁਣ ਜੇ ਤੁਸੀਂ ਗਲਤ ਇਨਵੋਇਸ ਦਿੱਤਾ ਜਾਂ ਤੁਸੀਂ ਬਿਲ ਆਫ ਲੇਡਿੰਗ ਨਹੀਂ ਦਿੱਤੀ ਜਾਂ ਤੁਸੀਂ ਜਿਹੜਾ ਬ੍ਰੋਕਰ ਹੈ ਉਹਨੇ ਤੁਹਾਡੇ ਫੈਕਟਰਿੰਗ ਕੰਪਨੀ ਨੂੰ ਪੈਸੇ ਨਹੀਂ ਭੇਜੇ ਪਰ ਤੁਹਾਨੂੰ ਭੇਜੇ ਤੇ ਤੁਸੀਂ ਆਪਣੇ ਬੈਂਕ ਵਿੱਚ ਪਾ ਦਿੱਤੇ, ਉਹਦੇ ਫੀਸ ਤੇ ਹੋਣਗੇ। ਉਹ ਹੋਇਆ ਮਿਸਡਾਇਰੈਕਟ ਫੀ। ਇਹ ਹਿਡਨ ਫੀਸ ਨਹੀਂ ਹੈਗੀ ਆ, ਇਹ ਹੈਗਾ ਵੀ ਕਿ ਤੁਸੀਂ ਜਿਹੜਾ ਹੈਗਾ ਆਪਣਾ ਕੰਮ ਠੀਕ ਨਹੀਂ ਕੀਤਾ, ਰਾਈਟ? ਜਾਂ ਤੁਸੀਂ ਫੈਕਟਰ ਵਾਲੇ ਨੂੰ ਇਹ ਨਹੀਂ ਦੱਸਿਆ ਕਿ ਪੈਸੇ ਮੇਰੇ ਬੈਂਕ ਵਿੱਚ ਆਏ ਨੇ ਤੇ ਤੁਹਾਡੇ ਬੈਂਕ ਵਿੱਚ ਆਣਾ ਚਾਹੀਦਾ, ਕਿਉਂਕਿ ਫੈਕਟਰ ਨੂੰ ਇਹ ਨਹੀਂ ਪਤਾ। ਫੈਕਟਰ ਸੋਚਦਾ ਹੋਏਗਾ ਦੇਖੋ ਇਹ ਕੰਪਨੀ ਹੇਰਾਫੇਰੀ ਕਰ ਰਹੀ ਹੈ, ਰਾਈਟ? ਸੋ ਥੋੜ੍ਹਾ ਜਿਹਾ ਸਾਨੂੰ ਇਸ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਚਾਹੀਦੀ ਹੈ। ਨਾਲੇ ਅਸੀਂ ਇਹ ਵੀ ਦੇਖਦੇ ਹਾਂ ਸਾਡਾ ਫੋਕਸ ਹੈਗਾ ਵੇ ਪਰਸੈਂਟੇਜ ਉੱਤੇ, ਹੈ ਨਾ, ਕਿ ਕਿੰਨਾ ਰੇਟ ਹੈ। ਅਸੀਂ ਪੂਰੀ ਉਹ ਪਿਕਚਰ ਨਹੀਂ ਦੇਖਦੇ। ਹੁਣ ਜਦੋਂ ਅਸੀਂ ਬੈਠਦੇ ਹਾਂ ਖਾਣ ਲਈ, ਰਾਈਟ, ਅਸੀਂ ਸਬਜ਼ੀਆਂ ਦਾਲ ਰੋਟੀਆਂ ਸਾਰੀਆਂ ਚੀਜ਼ਾਂ ਟੇਬਲ ਦੇ ਉੱਤੇ ਦੇਖਦੇ ਹਾਂ, ਰਾਈਟ? ਅਸੀਂ ਇੱਕ ਚੀਜ਼ ਨਹੀਂ ਦੇਖਦੇ, ਰਾਈਟ? ਗੱਲ ਇਹੀ ਸੇਮ ਹੈਗੀ ਹੈ ਕਿ ਜਦੋਂ ਤੁਸੀਂ ਫੈਕਟਰਿੰਗ ਦੇ ਲਈ ਜਾਂਦੇ ਹੋ ਤੁਸੀਂ ਬਸ ਇੱਕ ਚੀਜ਼ ਦੇ ਉੱਤੇ ਤੁਸੀਂ ਬਸ ਟਿਕ ਕੇ ਨਾ ਬੈਠੇ, ਪੂਰੀ ਜਿਹੜੀ ਪਿਕਚਰ ਹੈਗੀ ਉਹ ਪੂਰੀ ਪਿਕਚਰ ਦੇਖੋ, ਕਿਉਂਕਿ ਇਹ ਚੰਗਾ ਲੱਗੇ ਇਹ ਛੋਟਾ ਜਿਹਾ ਜਿਹੜਾ ਹੈਗਾ ਵੇ, ਰਾਈਟ, ਪਰਸੈਂਟੇਜ, ਪਰ ਜਿਹੜਾ ਹੋਰ ਉੱਥੇ ਪਿਆ ਹੋਇਆ ਉਹ ਤੁਹਾਨੂੰ ਖਤਰੇ 'ਚ ਜਾਣਾ ਪਾਏ। ਇਹ ਵੀ ਪਾਲਿਸੀ ਵੀ ਹੁੰਦੀ ਹੈ ਜਿਹੜੀ ਸਟੋਰਾਂ ਦੀ ਪਾਲਿਸੀ ਹੁੰਦੀ ਹੈ, ਇੱਕ ਚੀਜ਼ ਬਹੁਤ ਸਸਤੀ ਲਾਤੀ, ਹਾਂਜੀ, ਬੰਦਾ ਸੋਚਦਾ 50 ਅੱਧੇ ਰੇਟ 'ਤੇ ਮਿਲ ਰਹੀ ਹੈ, ਹਾਂਜੀ, ਨਾਲ ਜਿਹੜੀਆਂ ਹੋਰ 4 ਚੀਜ਼ਾਂ ਲੈਣੀਆਂ ਉਹ ਵਧਾ ਦਿੱਤੀ ਹੈ ਉਹਨਾਂ ਦੀ, ਉਹ ਵਧਾ ਦਿੰਦੀ ਹੈ, ਹਾਂਜੀ, ਕਿਉਂਕਿ ਅਸੀਂ ਇਹ ਚੀਜ਼ਾਂ ਦੇਖਦੇ ਨਹੀਂ ਹੈਗੇ ਕਿਸੇ ਵੀ ਕੰਮ ਦੇ ਵਿੱਚ, ਇਹ ਚੀਜ਼ਾਂ ਦੇਖਣ ਦੀ ਲੋੜ ਹੈਗੀ ਆ। ਕੰਟਰੈਕਟ ਦੀ ਤੁਸੀਂ ਗੱਲ ਕੀਤੀ, ਅਸੀਂ ਕੰਟਰੈਕਟ ਦੀ ਗੱਲ ਵਾਰ ਵਾਰ ਇਸ ਕਰਕੇ ਕਰਦੇ ਹਰ ਪ੍ਰੋਗਰਾਮ ਦੇ ਵਿੱਚ ਤਾਂ ਕਿ ਸਾਡੇ ਦਰਸ਼ਕ ਅਵੇਅਰ ਹੋ ਜਾਣ, ਹਾਂਜੀ, ਜਿਹੜੇ ਅਵੇਅਰ ਹੋਣ ਦੀ ਲੋੜ, ਕੰਮ ਕਰਨਾ ਨਹੀਂ ਕਰਨਾ ਬਾਅਦ ਦੀ ਗੱਲ, ਬਿਲਕੁਲ। ਕੰਟਰੈਕਟ ਦੇ ਵਿੱਚ ਬਹੁਤ ਸਾਰੀਆਂ ਘੁੰਡੀਆਂ ਹੁੰਦੀਆਂ ਨੇ ਜਿਹਨੂੰ, ਹਾਂਜੀ ਓਲੇ ਹੁੰਦੇ, ਹਾਂਜੀ, ਸੋ ਓਲਿਆਂ ਤੋਂ ਕਿਵੇਂ ਬਚਿਆ ਜਾ ਸਕਦਾ? ਦੇਖੋ ਪਹਿਲੀ ਚੀਜ਼ ਤੇ ਤੁਸੀਂ ਪੜੋ ਕੰਟਰੈਕਟ, ਦੂਜੀ ਚੀਜ਼ ਹੈ ਜੇ ਕੋਈ ਸਵਾਲ ਹੈ ਤੁਸੀਂ ਮੈਨੂੰ ਕਾਲ ਕਰ ਦਿਓ, ਮੈਂ ਸਿੱਧਾ ਦੱਸਦਾਗਾ। ਹੁਣ ਸਾਡਾ ਇੱਕ ਵੀਰ ਸੀਗਾ, ਉਹਨੂੰ ਇੱਕ ਕੰਟਰੈਕਟ ਮਿਲਿਆ ਸੀਗਾ, ਮੈਂ ਕਿਹਾ ਇਹ ਚੰਗਾ ਕੰਟਰੈਕਟ ਹੈ ਤੁਸੀਂ ਭਰ ਲਓ, ਮੇਰੇ ਨਾਲ ਨਹੀਂ ਹੈਗਾ, ਮੈਂ ਤਾਂ ਚਾਹੁੰਦਾ ਤੁਸੀਂ ਮੇਰੇ ਨਾਲ ਆਓ, ਪਰ ਇਹ ਚੰਗਾ ਕੰਟਰੈਕਟ ਹੈ ਤੁਸੀਂ ਭਰ ਲਓ, ਕੋਈ ਗੱਲ ਨਹੀਂ, ਕੋਈ ਅਰਜ਼ ਨਹੀਂ, ਰਾਈਟ? ਸੋ ਪਹਿਲੇ ਪੜ੍ਹੋ, ਫਿਰ ਜੇ ਕੋਈ ਸਵਾਲ ਹੈ ਉਹ ਸਵਾਲ ਪੁੱਛੋ, ਅਤੇ ਉਸ ਤੋਂ ਬਾਅਦ ਦੇਖੋ ਜਦੋਂ ਤੁਸੀਂ ਸਵਾਲ ਪੁੱਛੋਗੇ ਤੁਹਾਨੂੰ ਪਤਾ ਲੱਗੇਗਾ, ਇੱਕ ਸਵਾਲ ਪੁੱਛੋਗੇ, ਰਾਈਟ, ਇੱਕ ਜਵਾਬ ਮਿਲੇਗਾ, 10 ਹੋਰ ਸਵਾਲ ਆਉਣਗੇ, ਕੋਈ ਗੱਲ ਨਹੀਂ, ਦਿਸ ਇਜ਼ ਗੁੱਡ। ਨਾਓ ਯੂਅਰ ਥਿੰਕਿੰਗ ਜਿਵੇਂ ਬਿਜ਼ਨਸ ਵਾਲਾ ਹੈਗਾ ਵੇ, ਤੁਸੀਂ ਉਹ ਸੋਚਦੇ ਪਏ ਹੋ ਕਿ ਮੈਂ ਆਪਣਾ ਬਿਜ਼ਨਸ ਕਿਵੇਂ ਬਚਾਵਾ, ਰਾਈਟ ਜੀ? ਇੱਕ ਫਿਰ ਕਈ ਸਾਡੇ ਦਰਸ਼ਕਾਂ ਦਿਮਾਗ 'ਚ ਆਉਂਦੇ ਵੀ ਅਸੀਂ ਚਲੋ ਅਸੀਂ ਵੀ ਕੰਪਨੀ ਦੇ ਨਾਲ ਜੁੜੀਏ, ਚਲੋ ਜਿਹੜੇ ਟਰੱਕ ਚਲਾਉਂਦੇ ਉਹਨਾਂ ਨੇ ਤੁਹਾਡਾ ਨਾਲ ਅਨਰੋਲ ਕਰਨਾ, ਕੁਛ ਕਰਨਾ ਵੱਖਰੀ ਗੱਲ ਹੈ, ਕੁਝ ਵੈਸੇ ਕੋਈ ਤੁਹਾਡੇ ਨਾਲ ਕਿਸੇ ਤਰੀਕੇ ਜੁੜਨਾ ਚਾਹੁੰਦਾ ਹੋਵੇ ਜਾਂ ਕੰਮ ਕਰਨਾ ਚਾਹੁੰਦਾ ਹੋਵੇ ਜਾਂ ਤੁਹਾਡੇ ਕੋਲ ਕੰਮ ਕਰਨਾ ਚਾਹੁੰਦਾ ਹੋਵੇ ਤਾਂ ਉਹਨੂੰ ਕੀ ਕਰਨਾ ਪਏਗਾ? ਦੇਖੋ ਤੁਸੀਂ ਇਹ ਨੰਬਰ ਤੁਸੀਂ ਕਾਲ ਕਰ ਸਕਦੇ ਹੋ 888-360-4237 ਜੀ, ਰਾਈਟ, ਜਾਂ ਤਾਂ ਮੇਰੇ ਫੋਨ ਦੇ ਉੱਤੇ ਵੱਜੇਗਾ ਜਾਂ ਮੇਰੇ ਦਫ਼ਤਰ ਦੇ ਫੋਨ 'ਤੇ ਵੱਜੇਗਾ, ਨਾਲ ਨਾਲ ਜਿਹੜੇ ਸਾਡੇ ਹੋਰ ਐਸੋਸੀਏਟਸ ਨੇ ਜਿਹੜੇ ਪੰਜਾਬੀ ਨੇ ਉਹਨਾਂ ਦੇ ਫੋਨ ਦੇ ਉੱਤੇ ਵੀ ਵੱਜੇਗਾ, ਸੋ ਜਿਹੜਾ ਵੀ ਫ੍ਰੀ ਹੋਏਗਾ ਉਹ ਚੁੱਕ ਲਏਗਾ ਅਤੇ ਤੁਹਾਨੂੰ ਕੰਸਲਟ ਕਰ ਲਏਗਾ। ਅਤੇ ਮੇਰਾ ਜਿਹੜਾ ਐਕਚੁਅਲ ਮੇਰਾ ਅਸਿਸਟੈਂਟ ਜਿਹੜਾ ਹੈਗਾ ਜਿਹੜਾ ਮੈਂ ਜਿਹਨੂੰ ਮੈਂ ਕਹਿੰਦਾ ਮੇਰਾ ਰਾਈਟ ਹੈਂਡ ਮੈਨ, ਉਹ ਹੈਗਾ ਪ੍ਰਿਤਪਾਲ ਸਿੰਘ, ਤੁਸੀਂ ਵੀਰ ਜੀ ਨਾਲ ਗੱਲ ਕਰ ਲੈਣਾ, ਉਹ ਵੀ ਜਾਂ ਮੇਰਾ ਨੰਬਰ ਦੇ ਦੇਣਗੇ ਜਾਂ ਪ੍ਰਿਤਪਾਲ ਦਾ ਨੰਬਰ ਦੇ ਦੇਣਗੇ, ਪਰ ਪਹਿਲਾ ਸਟੈਪ ਜਿਹੜਾ ਹੈਗਾ ਵੇ ਨੰਬਰ ਕਾਲ ਕਰੋ, ਫਿਰ ਉਸ ਤੋਂ ਬਾਅਦ ਅਸੀਂ ਦੇਖਾਂਗੇ ਕਿ ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ, ਕਿਸ ਚੀਜ਼ ਦੀ ਲੋੜ ਨਹੀਂ ਹੈ। ਕਈ ਚੀਜ਼ਾਂ ਅਸੀਂ ਕਹਿੰਦੇ ਹਾਂ ਕਿ ਚਲੋ ਮੈਨੂੰ ਇਹ ਵੀ ਚਾਹੀਦਾ, ਇਹ ਵੀ ਚਾਹੀਦਾ, ਉਹ ਵੀ ਚਾਹੀਦਾ, ਪਰ ਅਸਲ ਵਿੱਚ ਤੁਹਾਨੂੰ ਇਹ ਦੋ ਚੀਜ਼ਾਂ ਨਹੀਂ ਚਾਹੀਦੀਆਂ, ਬੜਾ ਕੁਛ ਚਾਹੀਦਾ। ਹਾਂਜੀ ਜੀ, ਅੱਛਾ, ਅਸੀਂ ਇੱਕ ਤਾਂ ਜ਼ਿਕਰ ਕਰਾਂਗੇ ਜੀ ਕਿ ਕੰਪਸ ਦੀਆਂ ਹੋਰ ਸਰਵਿਸਿਜ਼ ਕਿਹੜੀਆਂ ਕਿਹੜੀਆਂ ਨੇ ਜਿਨ੍ਹਾਂ ਦਾ ਅਸੀਂ ਜ਼ਿਕਰ ਹਜੇ ਨਹੀਂ ਕੀਤਾ। ਬਿਲਕੁਲ, ਫਿਊਲ। ਦੂਜਾ ਇਹਦੇ ਨਾਲ ਰਿਲੇਟਡ ਸਵਾਲ ਹੈਗਾ ਕਿ
ਜੇ ਕੋਈ ਵਿਜ਼ਿਟ ਕਰਨਾ ਚਾਹੇ ਵੈਸੇ ਤਾਂ ਸਾਰਾ ਕੁਝ ਅੱਜ ਕੱਲ੍ਹ ਔਨਲਾਈਨ ਵੀ ਚੱਲਦਾ ਹੈਗਾ, ਬਿਲਕੁਲ, ਫਿਰ ਵੀ ਤੁਹਾਡੇ ਆਫਿਸ ਜਿਹੜੇ ਉਹ ਕਿੱਥੇ ਕਿੱਥੇ ਨੇ ਇਹ ਜ਼ਰੂਰ ਦੱਸੋ। ਬਿਲਕੁਲ, ਸੋ ਸਾਡੇ ਕੋਲ ਸਰਵਿਸਿਜ਼ ਨੇ ਟਰੱਕ ਲੀਸਿੰਗ, ਟਰੱਕ ਸੇਲਸ, ਟ੍ਰੇਲਰ ਲੀਸਿੰਗ, ਇਕੁਇਪਮੈਂਟ ਫਾਈਨੈਂਸ ਦਾ ਵੀ ਹੈਗਾ ਵੇ, ਇੰਸ਼ੋਰੈਂਸ, ਫਿਊਲ ਜਿਵੇਂ ਅਸੀਂ ਫਿਊਲ ਦਾ ਤਾਂ ਅਸੀਂ ਗੱਲ ਕਰ ਰਹੇ ਹਾਂ, ਫੈਕਟਰਿੰਗ ਦਾ ਵੀ ਹੈਗਾ ਵੇ ਅਤੇ ਲੋਜਿਸਟਿਕਸ ਦਾ ਵੀ ਹੈਗਾ ਵੇ ਸਾਡੇ ਕੋਲ। ਹੁਣ ਨਾਲ ਨਾਲ ਜੇ ਕਿਸੇ ਨੂੰ ਡਿਸਪੈਚ ਚਾਹੀਦੀ ਹੋਏ, ਅਸੀਂ ਹੁਣ ਤਾਂ ਐਕਚੁਅਲੀ ਇੱਕ ਨਵੀਂ ਟਰੱਕਿੰਗ ਕੰਪਨੀ ਵੀ ਖੋਲ੍ਹੀ ਹੈ, ਸੋ ਜੇ ਕੋਈ ਓਨਰ ਆਪਰੇਟਰ ਹੈਗਾ ਜੇ ਕਿਸੇ ਨਾਲ ਚਲਾਉਣਾ ਚਾਹੇ ਉਹ ਅਸੀਂ ਸਾਡੇ ਨਾਲ ਵੀ ਚਲਾ ਸਕਦਾ ਵੇ, ਕੰਪਸ ਯੂਨਾਈਟਿਡ ਦੇ ਨਾਲ, ਉਹ ਵੀ ਇੱਕ ਟਰੱਕਿੰਗ ਕੰਪਨੀ ਅਸੀਂ ਹੁਣੇ ਹੀ ਸ਼ੁਰੂ ਕੀਤੀ ਹੋਈ ਹੈ। ਅਤੇ ਦੂਜਾ ਸਵਾਲ ਤੁਹਾਡੇ ਸੀਗਾ ਕਿ ਸਾਡੇ ਜਿਹੜੇ ਦਫ਼ਤਰ ਹੈਗੇ ਨੇ ਉਹ ਕਿੱਥੇ ਕਿੱਥੇ ਨੇ। ਸਾਡਾ ਮੇਨ ਹੈੱਡ ਆਫਿਸ ਹੈਗਾ ਕਲੇਰਡਨ ਹਿਲਸ ਵਿੱਚ, ਉਹ ਇਲਨੋਏ ਵਿੱਚ ਹੈ, ਪਰ ਅਸੀਂ ਮਿਸ਼ੀਗਨ 'ਚ ਵੀ ਆ, ਕਿੰਟਕੀ 'ਚ ਵੀ ਆ, ਫਲੋਰੀਡਾ, ਅਟਲਾਂਟਾ ਦੇ ਵਿੱਚ ਹੈਗੇ ਆ, ਕੈਲੀਫੋਰਨੀਆ, ਬਲੂਮਿੰਗਟਨ, ਐਲੇ ਦੇ ਆਲੇ ਦੁਆਲੇ ਹੈਗਾ ਵੇ, ਨਾਲ ਹੀ ਆ ਲੈਥਰੋਪ ਵੀ ਹੁਣ ਤੁਸੀਂ ਹੈਗੇ ਹੋ, ਸੋ ਇੱਥੇ ਵੀ ਹੁਣ ਹੈਗਾ ਵੇ, ਬਿਲਕੁਲ ਆਫਿਸ ਹੀ ਹੈ ਸਮਝੋ, ਕੋਈ ਜਾਣਕਾਰੀ ਚਾਹੀਦੀ ਹੈ ਤਾਂ ਅਸੀਂ ਦੇ ਸਕਦੇ ਇਹਨਾਂ ਬਾਰੇ। ਬਿਲਕੁਲ, ਜਾਂ ਤਾਂ ਤੁਸੀਂ ਸਾਡੇ ਕੋਲ ਆ ਸਕਦੇ ਹੋ ਅਤੇ ਜਾਂ ਤੁਸੀਂ ਜੇ ਕਾਲ ਕਰੋ, ਅਪੋਇੰਟਮੈਂਟ ਬਣਾਓ, ਮੈਂ ਤੁਹਾਡੇ ਕੋਲ ਵੀ ਆ ਜਾਗਾ, ਕੋਈ ਉਹ ਨਹੀਂ ਹੈ। ਬਿਲਕੁਲ ਜੀ, ਅਤੇ ਅੱਜ ਅਸੀਂ ਮੇਰੇ ਖਿਆਲ ਇਹਦੀ ਗੱਲ ਨਹੀਂ ਕੀਤੀ ਹਜੇ, ਫਿਊਲ ਕਾਰਡ ਦੀ। ਹਾਂਜੀ, ਫਿਊਲ ਕਾਰਡ, ਅਤੇ ਫਿਊਲ ਕਾਰਡ ਜਿਹੜਾ ਹੈਗਾ, ਫਿਊਲ ਕਾਰਡ ਹਰ ਬੰਦਾ ਚਾਹੁੰਦਾ ਕਿ ਡਿਸਕਾਊਂਟ ਮਿਲੇ, ਪਰ ਬਹੁਤ ਸਾਰੇ ਲੋਕ ਅਵੇਅਰ ਹੀ ਨਹੀਂ ਹੈਗੇ, ਅਗਲੇ ਕਹਿੰਦੇ ਛੱਡੋ ਪਰੇ ਯਾਰ ਕੀ ਕਰਨਾ, ਹਾਂਜੀ, ਜਾਂ ਅਸੀਂ ਇਹ ਸੋਚ ਲੈਂਦੇ ਮੈਂ ਕਿਹੜਾ ਪੱਲੇ ਪਾਉਣੇ ਆ। ਬਿਲਕੁਲ, ਚਾਹੇ ਪੱਲੇ ਪਾਉਣਾ ਨਹੀਂ ਪਾਉਣਾ, ਲੇਕਿਨ ਜਿੱਥੇ ਪੈਸਾ ਬਚਦਾ ਬਚਾਉਣਾ ਚਾਹੀਦਾ, ਬਚਾਉਣਾ ਚਾਹੀਦਾ। ਜੇ ਕੋਈ ਡਰਾਈਵਰ ਵੀ ਆ, ਉਹ ਮਾਲਕ ਦਾ ਪੈਸਾ ਬਚੇਗਾ ਤਾਂ ਕੰਪਨੀ ਦਾ ਫਾਇਦਾ, ਉਹਨਾਂ ਨੂੰ ਫਾਇਦਾ ਹੋਏਗਾ। ਸੋ ਫਿਊਲ ਕਾਰਡ ਦੀ, ਕੰਪਸ ਦੀ ਖਾਸ ਤੌਰ 'ਤੇ ਅਸੀਂ ਗੱਲ ਕਰ ਰਹੇ ਹਾਂ, ਕੰਪਸ ਵੱਲੋਂ ਫਿਊਲ ਕਾਰਡ ਜਿਹੜਾ ਤੁਹਾਨੂੰ ਇਸ਼ੂ ਕਰਦੇ ਹੋ ਤੁਸੀਂ, ਹਾਂਜੀ, ਅਤੇ ਉਹਦੀਆਂ ਕੀ ਕੀ ਖਾਸੀਅਤ ਹੈਗੀਆਂ, ਕੀ ਕੀ ਸਹੂਲਤਾਂ? ਦੇਖੋ, ਜਿਹੜਾ ਫਿਊਲ ਕਾਰਡ ਹੈਗਾ ਵੇ, ਉਹ ਤਾਂ ਜ਼ਰੂਰੀ ਜ਼ਰੂਰੀ ਹੈ, ਤੇਲ ਤਾਂ ਤੁਹਾਨੂੰ ਚਾਹੀਦਾ ਹੀ ਚਾਹੀਦਾ ਟਰੱਕ ਚਲਾਉਣ ਲਈ। ਜੀ, ਹੁਣ ਤੁਸੀਂ ਪੈਸਾ ਕਿਉਂ ਨਾ ਬਚਾਓ, ਇੱਕ ਟਰੱਕ ਦੇ ਉੱਤੇ ਤੁਸੀਂ 300 ਹਫ਼ਤੇ ਦੇ ਵਿੱਚ ਬਚਾ ਸਕਦੇ ਹੋ, ਅਪ ਟੂ $300, ਰਾਈਟ, 1200 ਤਾਂ ਮਹੀਨੇ ਦੇ ਹੋ ਗਏ ਅਤੇ 14,400 ਹੋ ਗਏ ਤੁਹਾਡੇ ਸਾਲ ਦੇ, ਇੱਕ ਟਰੱਕ ਦੇ ਉੱਤੇ ਕੋਈ ਛੋਟੇ ਪੈਸੇ ਨਹੀਂ ਹੈਗੇ। 14,400 ਦੇ ਵਿੱਚ ਤੁਸੀਂ ਕੀ ਕੀ ਖਰੀਦ ਸਕਦੇ ਹੋ ਆਪਣੇ ਟਰੱਕ ਦੇ ਲਈ? ਹੁਣ ਟਰੱਕ ਬ੍ਰੇਕਡਾਊਨ ਹੋ ਜਾਏ, ਰਾਈਟ, 7,200 ਤਾਂ ਉੱਥੇ ਵੀ ਲੱਗ ਜਾਂਦੇ ਨੇ, ਕਦੇ ਕਦੇ ਅੱਧੇ ਪੈਸੇ ਉੱਥੇ ਹੈਗੇ ਨੇ। ਤੁਸੀਂ ਤਾਂ ਗੱਲ ਕਰਦੇ $300 ਦੀ, ਇੱਥੇ ਇੱਕ ਕਾਰਡ ਹੋਇਆ ਸੀ ਸਾਡੇ ਇੱਥੇ ਕੈਲੀਫੋਰਨੀਆ 'ਚ, ਹਾਂਜੀ, ਬੈਂਕ ਦੇ ਵਿੱਚ ਇੱਕ ਬੈਂਕ ਸੀਗਾ ਕੰਮ ਕਰਦਾ, ਜਿਹੜਾ ਉਹ ਬੈਂਕ ਦੇ ਹਰ ਇੱਕ ਦੇ ਅਕਾਊਂਟ 'ਚੋਂ 1 ਸੈਂਟ ਕੱਢਦਾ ਸੀ, ਇੱਕ ਪੈਨੀ ਮਹੀਨੇ ਦੀ, ਇੱਕ ਪੈਨੀ ਆਪਾਂ ਨੂੰ ਬਹੁਤ ਨਹੀਂ ਕਰਦੇ, ਹਾਂਜੀ, ਅਤੇ ਉਹ ਇੱਕ ਪੈਨੀ ਦੇ ਨਾਲ ਹੀ ਅਰਬਾਂਪਤੀ ਕਰਮਾਂਪਤੀ ਹੋ ਗਿਆ 8-10 ਸਾਲ ਦੇ ਵਿੱਚ, ਅਤੇ ਬਾਅਦ ਦੇ ਵਿੱਚ ਜਦੋਂ ਕੇਸ ਖੁੱਲ੍ਹਾ ਫਿਰ ਪਤਾ ਲੱਗਾ, ਹਾਂਜੀ, ਵੀ ਇਹ 1 ਪੈਨੀ ਹਰ ਮਹੀਨੇ ਹਰ ਇੱਕ ਅਕਾਊਂਟ 'ਚੋਂ ਉਹਨੇ ਕੱਢ ਲਏ। ਬਿਲਕੁਲ, ਅਤੇ ਇਹ ਤਾਂ ਤੁਸੀਂ ਜਿਵੇਂ ਦੱਸਦੇ ਹੋ, ਜੇ ਅਸੀਂ ਗੱਲ ਕਰੀਏ ₹300, $300 ਮਹੀਨੇ ਦਾ, ਹਫ਼ਤੇ ਦਾ 1200 ਮਹੀਨੇ ਦਾ ਫਿਊਲ 'ਚੋਂ ਬਚਾ ਸਕਦੇ ਹਾਂ। ਬਿਲਕੁਲ, ਇੰਸ਼ੋਰੈਂਸ ਦੀ ਅਸੀਂ ਅਕਸਰ ਗੱਲ ਕਰੀ ਦੀ ਹੈ ਵੀ 2000 ਤੋਂ ਲੈ ਕੇ 7000 ਤੱਕ ਉਹ ਬਚਾ ਸਕਦੇ ਇਹਦੇ ਵਿੱਚ, ਪਰ ਟਰੱਕ ਦੇ ਉੱਤੇ, ਟਰੱਕ ਦੇ ਉੱਤੇ ਬਚਾ ਸਕਦੇ ਹਾਂ, ਫਿਊਲ ਕਾਰਡ ਦੇ ਵਿੱਚੋਂ ਬਚਾ ਸਕਦੇ ਹਾਂ, ਅਤੇ ਬਾਕੀ ਜਿਹੜੀ ਹਰ ਕੋਈ ਸਲਾਹ ਹੈ ਜੀ ਟਰੈਕਿੰਗ ਨਾਲ ਸੰਬੰਧਿਤ, ਉਹ ਵੀ ਤੁਸੀਂ ਸਾਡੇ ਦਰਸ਼ਕਾਂ ਨੂੰ ਕੋਈ ਪੰਜਾਬੀ ਭਰਾ ਭੈਣ ਭਰਾ ਜੇ ਚਾਹੁੰਦਾ ਉਹ ਵੀ ਦੇ ਸਕਦੇ। ਬਿਲਕੁਲ ਬਿਲਕੁਲ, ਟਰੱਕ ਲੈਣ ਤੋਂ ਲੈ ਕੇ, ਇਹ ਡਿਸਪੈਚ ਦੀ ਤੁਸੀਂ ਜ਼ਿਕਰ ਕੀਤਾ, ਤੁਸੀਂ ਡਿਸਪੈਚ ਵੀ ਕਰ ਦਿੱਤਾ, ਡਿਸਪੈਚ ਦਾ ਕੀ ਪ੍ਰੋਸੀਜਰ ਹੈਗਾ, ਡਿਸਪੈਚ ਬਾਰੇ ਵੀ ਅਸੀਂ ਗੱਲ, ਇੱਥੇ ਵੀ ਉਹ ਵੀ ਸਾਨੂੰ ਕਾਲ ਕਰ ਦਿਓ, ਡਿਸਪੈਚ ਦਾ ਵੀ ਹੈਗਾ ਸਾਡੇ ਕੋਲ, ਡਾਇਰੈਕਟ ਲੋਡਸ ਵੀ ਹੈਗੇ ਨੇ ਬਹੁਤ, ਕਈ ਵੀਰ ਭੈਣ। ਹੁਣ ਦੇਖੋ, ਜਦੋਂ ਤੁਸੀਂ ਨਵੀਂ ਟਰੱਕਿੰਗ ਕੰਪਨੀ ਸ਼ੁਰੂ ਕਰਦੇ ਹੋ, ਇਹਦਾ ਤੁਸੀਂ ਬਹੁਤ ਚੇਤਾ ਰੱਖਣਾ ਕਿ ਜਿਹੜੇ ਪਹਿਲੇ 3 ਮਹੀਨੇ ਨੇ ਜੀ, ਉਸ 3 ਮਹੀਨਿਆਂ 'ਚ ਤੁਹਾਨੂੰ ਲੋਡ ਲੈਣਾ ਜਾਂ ਲੋਡ ਲੱਭਣਾ ਬਹੁਤ ਮੁਸ਼ਕਿਲ ਹੋਏਗਾ ਜੀ। ਸੋ 3 ਮਹੀਨਿਆਂ ਦੇ ਲਈ ਤੁਸੀਂ ਆਪਣਾ ਦੇਖੋ, ਤੁਹਾਡੀ ਜਿਹੜੀ ਉਹ ਹੈਗੀ ਹੈ ਇੰਸ਼ੋਰੈਂਸ ਕੋਸਟ ਅਤੇ ਕਿਸ਼ਤ ਹੈ ਟਰੱਕ ਦੀ, ਉਹ ਤੁਸੀਂ ਪੇ ਕਰ ਸਕਦੇ ਹੋ ਕਿ ਨਹੀਂ, ਕਿਉਂਕਿ 3 ਮਹੀਨਿਆਂ 'ਚ ਤੁਹਾਨੂੰ ਲੋਡ ਬਹੁਤ ਮੁਸ਼ਕਿਲ ਨਾਲ ਮਿਲੇਗਾ। ਕਿਉਂ? ਕਿਉਂਕਿ ਐਮ ਸੀ ਜਿਹੜਾ ਹੈਗਾ ਤੁਹਾਡਾ, ਉਹ ਥੋੜ੍ਹਾ ਮਚਿਓਰ ਹੋਣਾ ਚਾਹੀਦਾ ਵੇ, ਅਤੇ ਫਿਰ ਜਿਹੜੇ ਬ੍ਰੋਕਰ ਨੇ ਉਹ ਕਹਿਣਗੇ ਚਲੋ ਠੀਕ ਹੈ, ਅਸੀਂ ਇਸ ਕੈਰੀਅਰ ਨੂੰ ਟਰੱਸਟ ਕਰ ਸਕਦੇ ਹਾਂ, ਸਾਡਾ ਲੋਡ ਠੀਕ ਤਰ੍ਹਾਂ ਪਹੁੰਚਾ ਦੇਗਾ ਜੀ, ਰਾਈਟ। ਸੋ ਇਹ ਹਰ ਜਗ੍ਹਾ 'ਤੇ ਹੈਗੀ ਹੈ। ਹੁਣ ਅਸੀਂ ਦੇਖਦੇ ਪਏ ਆ, ਕਈਆਂ ਨਾਲ ਗੱਲ ਕਰ ਰਿਹਾ, ਕਈ ਬ੍ਰੋਕਰ ਦੇ ਨਾਲ ਮੈਂ ਗੱਲ ਕਰ ਰਿਹਾ ਵਾ ਕਿ ਜਿਹੜੇ ਹੈਗੇ ਨੇ ਸਾਡੇ ਨਾਲ ਫੈਕਟਰ ਕਰਦੇ ਨੇ, ਐਟਲੀਸਟ ਅਸੀਂ ਉਹਨਾਂ ਨੂੰ ਦੇ ਸਕਦੇ ਹਾਂ ਲੋਡਸ ਜਾਂ ਨਹੀਂ ਦੇ ਸਕਦੇ, ਤਾਂ ਕਿ ਐਟਲੀਸਟ ਥੋੜ੍ਹਾ ਜਿਹਾ ਉਹਨਾਂ ਦੀ ਹੈਲਪ ਕਰ ਸਕੀਏ। ਜਦੋਂ ਉਹ ਤਿੰਨ ਮਹੀਨੇ ਤੋਂ ਟੱਪ ਗਏ, ਫਿਰ ਤਾਂ ਅਸੀਂ ਤੁਹਾਨੂੰ ਡਾਇਰੈਕਟ ਰੂਟਸ ਦੇ ਉੱਤੇ ਵੀ ਪਾ ਸਕਦੇ ਹਾਂ, ਕੋਈ ਉਹ ਨਹੀਂ ਹੈਗਾ। ਅਤੇ ਆਖਰ ਦੇ ਵਿੱਚ ਇਹ ਸਵਾਲ ਹੈਗਾ, ਜੇ ਅਸੀਂ ਫਿਊਲ ਦੀ ਗੱਲ ਕਰ ਲਈ ਵੀ ਕੈਨੇਡਾ ਵੀ ਤੁਹਾਡਾ ਚੱਲਦਾ ਹੈਗਾ ਜੀ, ਇੰਸ਼ੋਰੈਂਸ ਦੀ ਗੱਲ ਮੈਂ ਕਰਨੀ ਚਾਹੁੰਦਾ ਸਾਡੇ ਦਰਸ਼ਕਾਂ ਵਾਸਤੇ, 2000 ਤੋਂ ਲੈ ਕੇ 7000 ਮਹੀਨਾ ਪਰ ਟਰੱਕ ਬਚਾ ਸਕਦੇ, ਜਿਹੜਾ ਉਹ ਕਿੱਥੇ ਕਿੱਥੇ ਤੁਸੀਂ ਮੁਹੱਈਆ ਕਰਦੇ, ਪੂਰੇ ਅਮਰੀਕਾ ਦੇ ਵਿੱਚ ਜਾਂ ਕੈਨੇਡਾ ਦੇ ਵਿੱਚ ਵੀ? ਉਹ ਜਿਹੜਾ ਹੈਗਾ ਵੇ ਇੰਸ਼ੋਰੈਂਸ ਜੋ ਹੈਗਾ, ਉਹ ਅਸੀਂ USA ਦੇ ਵਿੱਚ ਕਰ ਸਕਦੇ ਹਾਂ। ਹੁਣ ਕਈ ਸਟੇਟਸ ਨੇ, ਕੈਲੀਫੋਰਨੀਆ ਇੱਕ ਸਟੇਟ ਹੈ ਜਿਹਦੇ ਵਿੱਚ ਅਸੀਂ RRG ਕਰ ਸਕਦੇ ਹਾਂ, ਟੈਕਸਸ ਵੀ ਹੈ, ਇਲਨੋਏ ਵੀ ਹੈਗਾ ਵੇ, ਆਇਓਵਾ ਵੀ ਹੈਗਾ ਵੇ, ਕਈ ਸਟੇਟਸ ਹੈਗੇ ਨੇ। ਮੋਸਟਲੀ ਜਿਹੜੇ ਸਾਡੇ ਪੰਜਾਬੀ ਹੈਗੇ ਨੇ ਉਹ ਜਾਂ ਕੈਲੀਫੋਰਨੀਆ 'ਚ ਨੇ
ਜਾਂ ਕੈਨਸਸ ਜਾਂ ਇੰਡੀਆਨਾ ਵਿੱਚ ਹੈਗੇ ਨੇ ਜੀ, ਪਰ ਆਈ ਮੀਨ ਜੀ ਦੇਖਿਆ ਜਾਏ ਸਾਰੇ ਜਗ੍ਹਾ ਨੇ, ਸਾਰੇ ਜਗ੍ਹਾ ਨੇ, ਹੁਣ ਵਾਸ਼ਿੰਗਟਨ 'ਚ ਵੀ ਨੇ, ਉੱਥੇ ਵੀ ਅਸੀਂ ਕਰ ਸਕਦੇ ਹਾਂ, ਪਰ ਪਹਿਲੇ ਤੁਸੀਂ ਕਾਲ ਕਰੋ, ਅਸੀਂ ਤੁਹਾਨੂੰ ਦੱਸ ਦਾਂਗੇ ਕਿ ਇਸ ਸਟੇਟ ਵਿੱਚ RRG ਹੈਗਾ ਵੇ, ਰਿਸਕ ਰਿਟੈਂਸ਼ਨ ਗਰੁੱਪ ਇੰਸ਼ੋਰੈਂਸ, ਅਤੇ ਜੇ ਹੈਗਾ ਵੇ ਤਾਂ ਠੀਕ ਹੈ, ਅਸੀਂ ਤੁਹਾਨੂੰ ਸੈੱਟ ਕਰ ਦਾਂਗੇ। ਜੇ ਨਹੀਂ ਹੈਗਾ ਤਾਂ ਫਿਰ ਆਪਾਂ ਦੇਖਾਂਗੇ ਕਿ ਹੋਰ ਕੋਈ ਜਿਹੜੇ ਓਪਨ ਮਾਰਕੀਟ ਵਿੱਚ ਇੰਸ਼ੋਰੈਂਸ ਹੈਗੇ ਨੇ, ਅਸੀਂ ਤੁਹਾਨੂੰ ਕਿਹੜਾ ਲਿਆ ਸਕਦੇ ਹਾਂ, ਕਿਹੜਾ ਸਸਤਾ ਵੇ, ਕਿਹੜਾ ਤੁਹਾਨੂੰ ਪੂਰਾ ਕਵਰੇਜ ਦਿੰਦਾ ਵੇ। ਬਸ ਸਸਤੇ ਦੇ ਉੱਤੇ ਪਿੱਛੇ ਨਾ ਪੈਣਾ, ਕਿਉਂਕਿ ਕਈ ਜਿਹੜੇ ਹੈਗੇ ਨੇ ਉਹ ਤੁਹਾਨੂੰ ਕਵਰ ਵੀ ਨਹੀਂ ਕਰੇਗਾ, ਸੋ ਉਹ ਵੀ ਦੇਖਣਾ ਪੈਣਾ, ਧਿਆਨ ਰੱਖਣਾ ਪਏਗਾ। ਰਾਈਟ ਰਾਈਟ, RRG ਵੀ ਅਗਰ ਕਰਦੇ ਹੋ ਉਹਦਾ ਵੀ ਜ਼ਰੂਰ ਧਿਆਨ ਰੱਖਣਾ ਪਏਗਾ, ਉਹ 'ਚ ਕੀ ਕੀ ਕਵਰ ਹੈਗੇ ਆ ਉਹ ਪੂਰਾ ਕਲੀਅਰ ਕਰਕੇ ਫਿਰ ਹੀ ਕੰਟਰੈਕਟ ਕਰੋ। ਬਿਲਕੁਲ। ਅਤੇ ਦਵਿੰਦਰ ਜੀ, ਤੁਸੀਂ ਸਾਡੇ ਸਟੂਡੀਓ 'ਚ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਗੱਲਾਂ ਤੁਸੀਂ ਕੀਤੀਆਂ, ਤੁਹਾਨੂੰ ਬਹੁਤ ਮਿਹਰਬਾਨੀ। ਥੈਂਕ ਯੂ ਤੁਹਾਡਾ, ਥੈਂਕ ਯੂ ਸਾਰਿਆਂ ਦਾ, ਬਹੁਤ ਮਿਹਰਬਾਨੀ। ਸੋ ਉਮੀਦ ਕਰਦੇ ਹਾਂ ਵਧੀਆ ਲੱਗਿਆ ਹੋਈਗਾ ਜੀ, ਬਹੁਤ ਪ੍ਰੋਗਰਾਮ ਬਾਈ ਦਾ, ਸਭ ਦਾ ਬਹੁਤ ਬਹੁਤ ਧੰਨਵਾਦ, ਅਤੇ ਦੇਖਦੇ ਰਹੋ ਜਸਟ ਮਿੰਟ।